जहाज हाईजैक। इतिहास दे विच सिंघां वल्लों बहुत वड्डे वड्डे कारनामे कीते गए हन, चाहे वह जेलां दीआं सुरंगां पट के भजना होए जां बैंक डकैतियां होण, ते चाहे वह जिहड़ी आपां अज गल कर रहे हां सेब ते संतरियां नाल ही एक जहाज नूं हाईजैक कर लिया गया, वह किवें कीता अज आपां इस गल बारे जाणांगे। तुसीं बहुत बार सुनिया होएगा ते देखिया होएगा जां पढ़िया होएगा, बहुत सारी वैब सीरीज दे भी दिखाया जाता है कि कुछ बंदे जहाज नूं हाईजैक कर लैंदे आ, बहुत सारी फिल्मों दे भी दिखाया जाता है कि कुछ बंदिया ने जहाज हाईजैक करके अपने मनपसंद ठिकाने दे उत्ते लैके चले गए। तो उन्होंने हाईजैक्स दे विच आपां देखदे आ कि बहुत तरह के हथियार वरते जाते हैं, पर जिहड़े हाईजैक बारे अज आपां गल करनी है उहदे विच ना तां कोई हथियार वरत्या गया ना कोई वैपन यूज किया गया। आपां जिहड़ी हुण अज गल करनी है ये दो हाईजैक होए हैं 1981 ते 1982 दे विच, ते दोनों हाईजैक विदाउट वैपन होए। जिहड़ा हाईजैक 1981 दे विच होया है वह अमृतसर तों होया है जी। इहदी कहानी शुरू हुंदी है जलंधर तों। जलंधर दे एक गुरद्वारा साहब दे बाहर तजिंदर पाल सिंह नां दा एक व्यक्ति एक किताबां दी दुकान खोलदा है, नवीं दुकान। ते हुण तुसीं जाणदे हो कि जिवें अपने कोई आंढ गुआंढ च कोई दुकान खोले ना जां कोई भी नवां मुहूर्त करे उत्थे खाण पीण दा प्रोग्राम रख लैंदा है ते अपने आंढ गुआंढ नूं बुला के उत्थे खाण पीण वास्ते सद्या जांदा है। सो सेम यही कुछ हो रहा सी उत्थे। इह करदिआं करदिआं अचानक एक बंदा तजिंदर पाल सिंह कोल आंदा है, पता नहीं भी वह उहदे कान दे विच की कहिंदा है, इस गल दा हुण तक पता ही नहीं लगा। वह बंदा तजिंदर पाल सिंह दे कान दे विच कुछ कहिंदा है ते नाल दी नाल तजिंदर पाल सिंह उत्थे आए हुए सारे बंदिआं नूं कहिंदा है कि हाथ जोड़ के कि तुसीं मेरी दुकान तों जाओ, मैं किते जाणा है। वह सारे बंदिआं नूं भेज के नाल दी नाल दुकान नूं लॉक करके उत्थों चला जाऊ। इस तों बाद तजिंदर पाल सिंह नूं 29 सितंबर नूं अमृतसर एयरपोर्ट से देखा जाता है अपने चार साथियों नाल। वह अमृतसर एयरपोर्ट से बैठे होंगे है, उत्थे वह एक जिहड़ी फ्लाइट है अमृतसर तो श्रीनगर जानी है जिदा नाम है IC 423, यदि वेट कर रहे होंगे है। हुण पिछले एक हफ्ते तो लगातार तीसरी बार यह इस फ्लाइट के विच यात्रा करने वाले थे। आखिर क्यों करनी सी, इन्होंने यात्रा की सीगा, वह आपां सारा अगे डिस्कलोज करांगे। सो वह फ्लाइट आ जाती है, उस फ्लाइट दे विच ए बह जांदे आ ते फ्लाइट जिहड़ी है सुख शांति नाल जिवें रोजाना रूटीन दी तरह उड जांदी है। हुण जदों तजिंदर पाल सिंह ते चार साथी उहनां दे इस फ्लाइट दे विच यात्रा कर रहे हुंदे आ तां तजिंदर पाल सिंह दे नाल दे दो साथी उठ के बाथरूम कोल चले जांदे आ, वाशरूम कह दिंदे आ जिहनूं आपां, उत्थे चले जांदे आ। इन्ने विच इक एयर होस्टेस आंदी है जिहड़ी कि कॉफी देण वास्ते पायलट दे चैंबर दे विच जांदी है, ते इहदे दो साथी वी नाल ही उहदे एंटर हो जांदे आ पायलट चैंबर दे। हुण उत्थे जा के इह की करदे आ, अपणियां श्री साहिब जिहड़ियां सिखां ने पाईआं हुंदीआं हैना, उह श्री साहिब कढदे आ। उहनां नूं श्री साहिबां नूं दोहे जणिआं ने पायलट दे गर्दन दे उत्ते ला लैंदे आ ते उहनूं कहिंदे आ कि साडे कोल होर वी असलाह ते बारूद हैगा, इस करके साडी गल नूं मन्निआ जावे। ਬਾਹਰ ਵਾਲੇ ਪਾਸੇ ਸਵਾਰੀਆਂ ਦੇ ਨਾਲ ਬੈਠੇ ਤਜਿੰਦਰਪਾਲ ਸਿੰਘ ਤੇ ਨਾਲ ਦੇ ਦੋ ਸਾਥੀ ਵੀ ਉੱਠ ਕੇ ਖੜੇ ਹੋ ਜਾਂਦੇ ਆ ਤੇ ਉਹਨਾਂ ਚੋਂ ਇੱਕ ਜਣਾ ਆਪਣੀ ਸ੍ਰੀ ਸਾਹਿਬ ਕੱਢਦਾ ਹੈ ਤੇ ਆਪਣੇ ਹੀ ਹੱਥ ਦੇ ਉੱਤੇ ਉਹਦੇ ਨਾਲ ਇੱਕ ਜ਼ਖਮ ਕਰ ਲੈਂਦਾ। ਸੋ ਜ਼ਖਮ ਦੇ ਨਾਲ ਹੱਥ ਚੋਂ ਲਹੂ ਨਿਕਲਦਾ ਹੈ, ਉਹ ਲਹੂ ਨਾਲ ਲਿਪੜਿਆ ਹੱਥ ਜਿਹੜਾ ਹੈ ਉਹ ਉੱਤੇ ਚੱਕ ਕੇ ਖੜਾ ਹੋ ਜਾਂਦਾ ਹੈ ਸਵਾਰੀਆਂ ਦੇ ਵਿੱਚ, ਤੇ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਇਹ ਮਾਮਲਾ ਬਹੁਤ ਜ਼ਿਆਦਾ ਗੰਭੀਰ ਹੋ ਚੁੱਕਾ ਹੈ। ਸੋ ਨਾਲ ਦੀ ਨਾਲ ਜਿਹੜਾ ਤਜਿੰਦਰਪਾਲ ਸਿੰਘ ਹੈ ਉਹ ਆਪਣਾ ਇੱਕ ਕੱਪੜਾ ਕੱਢਦਾ ਹੈ ਜਿਹਦੇ ਵਿੱਚ ਕੁਛ ਗ੍ਰਨੇਡ ਲਪੇਟੇ ਹੁੰਦੇ ਆ। ਸੋ ਉਹ ਗ੍ਰਨੇਡ ਦਿਖਾ ਕੇ ਤੇ ਲਹੂ ਦਿਖਾ ਕੇ ਸਾਰੇ ਯਾਤਰੀਆਂ ਨੂੰ ਤੇ ਪਾਇਲਟ ਨੂੰ ਕਹਿੰਦੇ ਆ ਕਿ ਤੁਸੀਂ ਸਾਡੀ ਗੱਲ ਮੰਨੋ ਤੇ ਇਸ ਜਹਾਜ਼ ਨੂੰ ਜਿਹੜਾ ਹਵਾ ਦੇ ਵਿੱਚ ਉਡਾਉਂਦੇ ਰਹੋ ਤੇ ਇਸ ਨੂੰ ਜਿਹੜਾ ਸ਼੍ਰੀਨਗਰ ਦੀ ਥਾਂ ਤੁਸੀਂ ਲਾਹੌਰ ਲੈ ਕੇ ਜਾਓ, ਤੇ ਲਾਹੌਰ ਦੇ ਵਿੱਚ ਜਹਾਜ਼ ਨੂੰ ਲੈਂਡ ਕਰਨ ਦੀ ਪਰਮਿਸ਼ਨ ਵੀ ਮਿਲ ਜਾਂਦੀ ਹੈ। ਹੁਣ ਹਾਈਜੈਕ ਹੋਣ ਤੋਂ ਬਾਅਦ ਜਹਾਜ਼ ਨੂੰ ਲਾਹੌਰ ਦੇ ਵਿੱਚ ਲੈਂਡ ਕੀਤਾ ਜਾਂਦਾ ਹੈ ਤੇ ਉੱਥੋਂ ਫਿਰ ਇਹ ਜਿਹੜੀ ਇਨਫੋਰਮੇਸ਼ਨ ਹੈ ਉਹ ਇੰਡੀਆ ਨੂੰ ਦਿੱਤੀ ਜਾਂਦੀ ਹੈ ਕਿ ਤੁਹਾਡਾ ਇੱਕ ਜਹਾਜ਼ ਹਾਈਜੈਕ ਕਰਕੇ ਲਾਹੌਰ ਦੇ ਵਿੱਚ ਉਤਾਰਿਆ ਗਿਆ, ਤੇ ਇੱਥੋਂ ਫਿਰ ਇੰਡੀਆ ਤੋਂ ਪਾਕਿਸਤਾਨ ਹਾਈ ਕਮਿਸ਼ਨ ਨਾਲ ਗੱਲ ਕੀਤੀ ਜਾਂਦੀ ਹੈ ਤੇ ਉੱਥੋਂ ਦੇ ਨਟਵਰ ਸਿੰਘ ਨੇ ਫਿਰ ਜਿਹੜੀ ਅੱਗੇ ਦੀ ਸਾਰੀ ਕਾਰਵਾਈ ਹੈ ਉਹਦੇ ਦੁਆਰਾ ਕੀਤੀ ਜਾਂਦੀ ਹੈ। ਹੁਣ ਉੱਥੋਂ ਦੀ ਜਿਹੜੀ ਪਾਕਿਸਤਾਨ ਆਰਮੀ ਹੈ ਉਹ ਜਹਾਜ਼ ਨੂੰ ਚਾਰੇ ਪਾਸਿਓਂ ਘੇਰ ਲੈਂਦੀ ਹੈ, ਘੇਰ ਕੇ ਉੱਥੇ ਫਿਰ ਇੱਕ ਰੈਸਕਿਊ ਪਲੈਨ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਜਾਂਦਾ ਹੈ ਕਰਨਾ। ਜਦੋਂ ਤੱਕ ਪਾਕਿਸਤਾਨ ਆਰਮੀ ਵੱਲੋਂ ਰੈਸਕਿਊ ਪਲੈਨ ਕੀਤਾ ਜਾ ਰਿਹਾ ਹੁੰਦਾ ਹੈ ਉਸ ਸਮੇਂ ਦੌਰਾਨ ਉੱਥੋਂ ਦੇ ਜਿਹੜੇ ਅਧਿਕਾਰੀ ਹੈ ਉਹਨਾਂ ਵੱਲੋਂ
ਹਾਈਜੈਕਰਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨਾਂ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਰਾਬਤਾ ਕਾਇਮ ਹੋ ਜਾਂਦਾ ਹੈ ਤੇ ਇਸ ਸਮੇਂ ਦੌਰਾਨ ਥੋੜਾ ਨੈਗੋਸ਼ੀਏਟ ਹੁੰਦਾ ਹੈ। ਉਸ ਨੈਗੋਸ਼ੀਏਟ ਦੇ ਵਿੱਚ ਬੱਚਿਆਂ ਅਤੇ ਔਰਤਾਂ ਨੂੰ ਛੱਡ ਦਿੱਤਾ ਜਾਂਦਾ ਹੈ ਤੇ ਬਾਕੀ ਦੇ ਜਿਹੜੇ ਸਾਰੇ ਪੈਸੇਂਜਰ ਹੁੰਦੇ ਆ ਔਰਤਾਂ ਤੇ ਬੱਚਿਆਂ ਨੂੰ ਛੱਡ ਕੇ ਉਹ ਜਹਾਜ਼ ਦੇ ਵਿੱਚ ਹੀ ਰੱਖ ਲਏ ਜਾਂਦੇ ਆ ਤੇ ਆਖਰਕਾਰ ਰਾਤ ਨੂੰ 12:30 ਰੈਸਕਿਊ ਕਰਨ ਦੀ ਜਿਹੜੀ ਇਜਾਜ਼ਤ ਹੈ ਉਹ ਆਰਮੀ ਵੱਲੋਂ ਉੱਪਰੋਂ ਜਿਹੜੇ ਕਮਾਂਡਰ ਇਨ ਚੀਫ ਹੁੰਦੇ ਆ ਉਹਨਾਂ ਵੱਲੋਂ ਦੇ ਦਿੱਤੀ ਜਾਂਦੀ ਹੈ। ਸੋ ਰਾਤ ਨੂੰ 12:30 ਦੇ ਕਰੀਬ ਕਮਾਂਡੋਜ਼ ਦਾ ਇੱਕ ਛੋਟਾ ਸਟਾਫ ਜਿਹੜਾ ਹੈ ਉਹ ਜਹਾਜ਼ ਦੇ ਅੰਦਰ ਹਥਿਆਰਾਂ ਨਾਲ ਲੈਸ ਕਰਕੇ ਭੇਜਿਆ ਜਾਂਦਾ ਹੈ ਤਾਂ ਕਿ ਜਹਾਜ਼ ਦੇ ਅੰਦਰ ਦੇ ਹਾਲਾਤਾਂ ਦਾ ਜਾਇਜ਼ਾ ਲਿਆ ਜਾ ਸਕੇ। ਹੁਣ ਜਿਹੜਾ ਇਹ ਜਾਇਜ਼ਾ ਲੈਣ ਵਾਸਤੇ ਜਿਹੜਾ ਸਟਾਫ ਅੰਦਰ ਜਾਂਦਾ ਹੈ ਉਹ ਦੇਖਦੇ ਆ ਕਿ ਅੰਦਰ ਖੜੇ ਵਿਅਕਤੀਆਂ ਦੇ ਕੋਲ ਨਾ ਕੋਈ ਵੈਪਨ ਹੈ, ਨਾ ਕੋਈ ਗਨ ਹੈ ਤੇ ਨਾ ਕੋਈ ਹੋਰ ਵੱਡਾ ਹਥਿਆਰ ਹੈ। ਉਹਨਾਂ ਕੋਲ ਸਿਰਫ ਗ੍ਰਨੇਡ ਹੈ ਜਿਹਨੂੰ ਵਾਰ ਵਾਰ ਦਿਖਾ ਕੇ ਉਹ ਜਹਾਜ਼ ਨੂੰ ਉਡਾਣ ਦੀਆਂ ਧਮਕੀਆਂ ਦੇ ਰਹੇ ਨੇ ਤੇ ਥੋੜੇ ਸਮੇਂ ਬਾਅਦ ਜਦੋਂ ਉਹ ਇਸ ਚੀਜ਼ ਦੇਖਦੇ ਹੈ ਤਾਂ ਉਹਨਾਂ ਨੂੰ ਪਤਾ ਲੱਗ ਉਹ ਜਿਹੜੀ ਬਾਹਰ ਖੜੀ ਕਮਾਂਡੋ ਟੀਮ ਹੁੰਦੀ ਹੈ ਬਾਕੀ ਦੀ, ਕਿਉਂਕਿ ਇਹਦੇ ਜਾਇਜ਼ਾ ਲੈਣ ਗਏ ਸੀ ਨਾ ਅੰਦਰ, ਜਿਹੜੀ ਬਾਹਰ ਟੀਮ ਖੜੀ ਸੀ ਹਥਿਆਰਾਂ ਨਾਲ ਲੈਸ ਉਹਨਾਂ ਨੂੰ ਗ੍ਰੀਨ ਸਿਗਨਲ ਦੇ ਦਿੰਦੇ ਆ ਕਿ ਤੁਸੀਂ ਅੰਦਰ ਆ ਜਾਓ, ਅੰਦਰ ਏਦਾਂ ਦਾ ਕੋਈ ਵੱਡਾ ਮਾਰੂ ਹਥਿਆਰ ਇਹਨਾਂ ਕੋਲ ਨਹੀਂ ਹੈਗਾ। ਤਾਂ ਜਿਹੜੀ ਰੈਸਕਿਊ ਟੀਮ ਹੈ ਬਾਕੀ ਦੀ ਉਹ ਅੰਦਰ ਐਂਟਰ ਕਰ ਜਾਂਦੀ ਹੈ ਤੇ ਥੋੜੇ ਸਮੇਂ ਬਾਅਦ ਹੀ ਪਤਾ ਲੱਗਦਾ ਕਿ ਜਿਹੜੇ ਇਹਨਾਂ ਦੇ ਹੱਥਾਂ ਦੇ ਵਿੱਚ ਗ੍ਰਨੇਡ ਹੈ ਜਾਂ ਉਹ ਕੱਪੜੇ ਦੇ ਵਿੱਚ ਲਪੇਟੇ ਹੋਏ ਤਜਿੰਦਰਪਾਲ ਸਿੰਘ ਦੇ ਹੱਥ ਦੇ ਵਿੱਚ ਗ੍ਰਨੇਡ ਹੈ, ਉਹ ਅਸਲ ਦੇ ਵਿੱਚ ਗ੍ਰਨੇਡ ਨਹੀਂ, ਕੁਝ ਸੰਤਰੇ ਤੇ ਅਮਰੂਦ ਹਨ। ਸਿਰਫ ਉਹਨਾਂ ਅਮਰੂਦਾਂ ਤੇ ਸੰਤਰਿਆਂ ਨੂੰ ਕੱਪੜੇ ਦੇ ਵਿੱਚ ਲਪੇਟ ਕੇ ਹੀ ਇਹਨਾਂ ਨੇ ਸਾਰਿਆਂ ਨੂੰ ਉਲਝਾ ਲਿਆ ਤੇ ਇਹ ਦਿਖਾ ਦਿੱਤਾ ਕਿ ਅਸੀਂ ਅੰਮ੍ਰਿਤਸਰ ਤੋਂ ਇੱਕ ਜਹਾਜ਼ ਉਡਾਇਆ ਤੇ ਉਹਨੂੰ ਹਾਈਜੈਕ ਕਰਕੇ ਲਾਹੌਰ ਵਿੱਚ ਲੈ ਆਏ। ਤਾਂ ਉੱਥੋਂ ਦੀ ਜਿਹੜੀ ਰੈਸਕਿਊ ਟੀਮ ਹੁੰਦੀ ਹੈ ਉਹਨਾਂ ਦੇ ਵੱਲੋਂ ਫਿਰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਨੇ ਇਹ ਸਾਰਾ ਕੁਝ ਕੀਤਾ ਕਿਉਂ, ਆਖਿਰ ਕਿਉਂ ਉਹ ਅੰਮ੍ਰਿਤਸਰ ਤੋਂ ਇੱਕ ਜਹਾਜ਼ ਨੂੰ ਹਾਈਜੈਕ ਕਰਕੇ ਇੱਡਾ ਵੱਡਾ ਰਿਸਕ ਲੈ ਕੇ ਲਾਹੌਰ ਤੱਕ ਲੈ ਕੇ ਜਾਂਦੇ ਆ। ਇਹਦਾ ਕਾਰਨ ਇਹ ਸੀਗਾ ਕਿ ਜਹਾਜ਼ ਹਾਈਜੈਕ ਦੀ ਗੱਲ ਜਿਹੜੀ ਹੈ ਉਹ ਇੰਟਰਨੈਸ਼ਨਲ ਲੈਵਲ ਤੇ ਹੋਊਗੀ, ਪੂਰੇ ਵਿਸ਼ਵ ਦੇ ਵਿੱਚ ਇਹ ਗੱਲ ਹੋਊਗੀ ਕਿ ਭਾਰਤ ਦੇ ਵਿੱਚੋਂ ਇੱਕ ਜਹਾਜ਼ ਨੂੰ ਹਾਈਜੈਕ ਕਰਕੇ ਪਾਕਿਸਤਾਨ ਲਿਜਾਇਆ ਗਿਆ ਤੇ ਉੱਥੇ ਅਸੀਂ ਇਹ ਗੱਲ ਕਹਿ ਸਕਾਂਗੇ ਕਿ ਉਸ ਵੇਲੇ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਪੁਲਿਸ ਦੁਆਰਾ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਉਹਨਾਂ ਦੀ ਰਿਹਾਈ ਦੀ ਮੰਗ ਜਿਹੜੀ ਹੈ ਉਹ ਇਹਨਾਂ ਨੇ ਇੰਟਰਨੈਸ਼ਨਲ ਲੈਵਲ ਤੇ ਰੱਖੀ। ਜਿਉਂ ਜਿਉਂ ਇਹ ਹਾਈਜੈਕ ਦੀ ਗੱਲ ਜਿਹੜੀ ਹੈ ਚੱਲਣੀ ਸੀ ਤਾਂ ਉਸ ਦੇ ਨਾਲ ਹੀ ਇਹਨਾਂ ਨੇ ਇਹ ਕਿਹਾ ਕਿ ਅਸੀਂ ਜਿਹੜੀ ਆਪਣੀ ਇਹ ਮੰਗ ਵੀ ਜਿਹੜੀ ਹੈ ਉਹ ਇੰਟਰਨੈਸ਼ਨਲ ਤੌਰ ਤੇ ਰੱਖਾਂਗੇ, ਪੂਰੀ ਦੁਨੀਆ ਨੂੰ ਇਹ ਦੱਸਣਾ ਸੀਗਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਰਿਹਾਈ ਕੀਤੀ ਜਾਏ। ਬਸ ਇਸੇ ਕਾਰਨ ਕਰਕੇ ਇਹਨਾਂ ਨੇ ਏਡਾ ਵੱਡਾ ਐਕਸ਼ਨ ਕੀਤਾ। ਪਰ ਸਾਡੇ ਇਹਨੂੰ ਦੱਸਣ ਦਾ ਮਤਲਬ ਇਹ ਸੀਗਾ ਵੀ ਕਿਵੇਂ ਸੇਬ ਅਤੇ ਸੰਤਰਿਆਂ ਜਾਂ ਅਮਰੂਦ ਅਤੇ ਸੰਤਰਿਆਂ ਨਾਲ ਹੀ ਇੱਕ ਪਲੇਨ ਨੂੰ ਹਾਈਜੈਕ ਕਰ ਲਿਆ ਗਿਆ। ਹੁਣ ਜਦੋਂ ਪਾਕਿਸਤਾਨ ਆਰਮੀ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ, ਅਰੈਸਟ ਕਰ ਲਿਆ ਤੇ ਇਧਰ ਇੰਡੀਆ ਦੇ ਵਿੱਚ ਵੀ ਖਬਰ ਪਹੁੰਚ ਜਾਂਦੀ ਹੈ ਕਿ ਉਹਨਾਂ ਹਾਈਜੈਕਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਫਿਰ ਇੰਡੀਆ ਵੱਲੋਂ ਇਹ ਮੰਗ ਰੱਖੀ ਜਾਂਦੀ ਹੈ ਕਿ ਉਹਨਾਂ ਹਾਈਜੈਕਰਾਂ ਨੂੰ ਸਾਡੇ ਹਵਾਲੇ ਕੀਤਾ ਜਾਏ ਕਿਉਂਕਿ ਉਹ ਸਾਡੇ ਅਪਰਾਧੀ ਹੈ। ਓਬਵੀਅਸ ਹੈ ਕਿ ਕੋਈ ਵੀ ਦੇਸ਼ ਹੈ ਉਹ ਇਹ ਮੰਗ ਰੱਖੂਗਾ ਹੀ ਰੱਖੂਗਾ, ਪਰ ਪਾਕਿਸਤਾਨ ਦੀ ਗੌਰਮੈਂਟ ਨੇ ਉਹਨਾਂ ਨੂੰ ਇੰਡੀਆ ਨੂੰ ਸੌਂਪਣ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਨੇ ਫਿਰ ਆਪਣੀ ਕੋਰਟ ਦੇ ਵਿੱਚ ਮੁਕੱਦਮਾ ਚਲਾ ਕੇ ਇਹਨਾਂ ਨੂੰ ਸਜ਼ਾ ਕੀਤੀ ਗਈ। ਉੱਥੇ ਇਹਨਾਂ ਨੇ ਕਾਫੀ ਲੰਬਾ ਸਮਾਂ, ਚਾਰੇ ਸਾਥੀਆਂ ਨੇ ਤੇ ਤਜਿੰਦਰਪਾਲ ਸਿੰਘ ਨੇ, ਇਹਨਾਂ ਨੇ ਬਹੁਤ ਲੰਬਾ ਸਮਾਂ ਜਿਹੜੀ ਹੈ ਇੱਕ ਸਜ਼ਾ ਭੁਗਤੀ ਹੈ ਉੱਥੇ ਆਪਣੀ। ਦੈਨ ਉਸ ਤੋਂ ਬਾਅਦ ਫਿਰ ਇਹ ਅਲੱਗ ਅਲੱਗ ਹੋ ਕੇ ਅਲੱਗ ਅਲੱਗ ਦੇਸ਼ਾਂ ਦੇ ਵਿੱਚ ਚਲੇ ਜਾਂਦੇ ਹੈ, ਉੱਥੇ ਵੀ ਫਿਰ ਕਈ ਵਾਰ ਡਿਪੋਰਟ ਹੁੰਦੇ ਹੈ, ਵਾਰ ਵਾਰ ਉੱਥੇ ਵੀ ਸਜ਼ਾ ਕੱਟਣੀ ਪੈਂਦੀ ਹੈ। ਉਹ ਕਾਫੀ ਲੰਬੀ ਚੌੜੀ ਕਹਾਣੀ ਹੈ, ਪਰ ਮੁੱਦੇ ਦੀ ਗੱਲ ਜਿਹੜੀ ਅਸੀਂ ਤੁਹਾਨੂੰ ਦੱਸਣੀ ਸੀ ਉਹ ਇਹ ਸੀ ਕਿ ਕਿਵੇਂ ਬਿਨਾਂ ਕਿਸੇ ਵੈਪਨ ਤੋਂ ਸਿੰਘਾਂ ਨੇ ਜਿਹੜਾ ਹੈ ਉਹ ਇੱਕ ਜਹਾਜ਼ ਨੂੰ ਹਾਈਜੈਕ ਕਰ ਲਿਆ। ਹੁਣ ਪਰ ਇਸ ਤੋਂ ਬਾਅਦ ਇੱਕ ਗੱਲ ਜਿਹੜੀ ਮਾੜੀ ਹੋਈ ਸੀ, ਜਿਹੜੀ ਸਿੱਖਾਂ ਦੀ ਸ੍ਰੀ ਸਾਹਿਬ ਸੀ ਨਾ ਉਹਨੂੰ ਜਹਾਜ਼ ਦੇ ਵਿੱਚ ਲੈ ਕੇ ਜਾਣਾ ਬੈਨ ਹੋ ਗਿਆ। ਅਸਲ 'ਚ ਇਹਨਾਂ ਨੇ ਜਿਹੜਾ ਹੈ ਉਹ ਤੇ ਤਾਂ ਕੀਤਾ ਸੀ ਵੀ ਸੰਤਾਂ ਦੀ ਜਿਹੜੀ ਹੈ ਉਹ ਰਿਹਾਈ ਕਰਾਈ ਜਾ ਸਕੇ, ਇੰਟਰਨੈਸ਼ਨਲ ਲੈਵਲ ਤੇ ਆਪਣੀ ਗੱਲ ਲੈ ਕੇ ਜਾਈ ਜਾ ਸਕੇ। ਹਾਲਾਂਕਿ ਉਸ ਤੋਂ ਕੁਝ ਸਮੇਂ ਬਾਅਦ ਸੰਤਾਂ ਦੀ ਰਿਹਾਈ ਹੋ ਵੀ ਗਈ ਸੀ ਕਿਉਂਕਿ ਇਹ ਗੱਲ ਕਾਫੀ ਹਾਈਲਾਈਟਡ ਹੋ ਗਈ, ਉਸ ਗੱਲ ਦੇ ਵਿੱਚ ਉਹ ਕਾਮਯਾਬ ਰਹੇ। ਪਰ ਦੂਜੇ ਪਾਸੇ ਜਿਹੜੀ ਤ੍ਰਾਸਦੀ ਹੋਈ ਉਹ ਇਹ ਹੋਈ ਕਿ ਸਿੱਖਾਂ ਦੀ ਜਿਹੜੀ ਸ੍ਰੀ ਸਾਹਿਬ ਹੈ ਜਹਾਜ਼ ਦੇ ਵਿੱਚ ਉਹਨੂੰ ਲੈ ਕੇ ਜਾਣਾ ਬੈਨ ਕਰ ਦਿੱਤਾ। ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਹਾਈਜੈਕ ਬਾਰੇ ਜਿਹੜਾ ਕਿ ਸੰਨ 1982 ਦੇ ਵਿੱਚ ਹੁੰਦਾ ਹੈ। ਜਦੋਂ ਇਹ ਖਬਰ ਜਿਹੜੀ ਪਹਿਲੇ ਹਾਈਜੈਕ ਦੀ ਹੈ ਇਹ ਫੈਲ ਜਾਂਦੀ ਹੈ ਤੇ ਨਾਲ ਦੀ ਨਾਲ ਇਹ ਖਬਰ ਫੈਲ ਜਾਂਦੀ ਹੈ ਕਿ ਇਸ ਹਾਈਜੈਕ ਤੋਂ ਬਾਅਦ ਸਿੱਖਾਂ ਨੂੰ ਸ੍ਰੀ ਸਾਹਿਬ ਲੈ ਕੇ ਜਾਣ ਤੋਂ ਫਲਾਈਟ ਦੇ ਵਿੱਚ ਪਾਬੰਦੀ ਲਾ ਦਿੱਤੀ ਗਈ। ਇਹ ਖਬਰ ਬੰਗਲਾਦੇਸ਼ ਦੇ ਵਿੱਚ ਬੈਠੇ ਗੁਰਬਖਸ਼ ਸਿੰਘ ਨੇ ਸੁਣੀ ਜਾਂ ਪੜ੍ਹੀ? ਇਹ ਜਿਹੜੇ ਗੁਰਬਖਸ਼ ਸਿੰਘ ਹੈ ਇਹ ਉੱਥੇ ਬੰਗਲਾਦੇਸ਼ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਦੇ ਤੌਰ ਤੇ ਸੇਵਾ ਕਰਦੇ ਸੀ।
ਤਾਂ ਉੱਥੋਂ ਇਹ ਖਬਰ ਸੁਣ ਕੇ ਜਿਹੜਾ ਉਹ ਦਿੱਲੀ ਹਵਾਈ ਅੱਡੇ ਤੇ ਆ ਜਾਂਦੇ ਹੈ। 4 ਅਗਸਤ 1982 ਨੂੰ ਸਵੇਰੇ 10 ਵਜੇ IC 423 ਨਾਮ ਦੀ ਇੱਕ ਫਲਾਈਟ ਦੇ ਵਿੱਚ ਚੜ੍ਹਦੇ ਹੈ ਜਿਹੜੀ ਦਿੱਲੀ ਤੋਂ ਵਾਇਆ ਅੰਮ੍ਰਿਤਸਰ ਹੋ ਕੇ ਸ਼੍ਰੀਨਗਰ ਜਾਣੀ ਹੁੰਦੀ ਹੈ। ਉਸ ਫਲਾਈਟ ਦੇ ਵਿੱਚ ਇਹ ਸਵਾਰ ਹੋ ਜਾਂਦੇ ਤੇ ਇਸ ਜਹਾਜ਼ ਦੇ ਵਿੱਚ ਤਕਰੀਬਨ 135 ਪੈਸੇਂਜਰ ਜਿਹੜੇ ਆਲਰੇਡੀ ਮੌਜੂਦ ਹੁੰਦੇ ਆ ਉਹਨਾਂ ਨਾਲ ਉਹ ਸਫ਼ਰ ਕਰ ਰਹੇ ਹੁੰਦੇ ਤੇ ਗੁਰਬਖਸ਼ ਸਿੰਘ ਚਲਦੀ ਫਲਾਈਟ ਦੇ ਵਿੱਚ ਉੱਠ ਕੇ ਕੋਕਪੈਡ ਦੇ ਕੋਲ ਚਲੇ ਜਾਂਦੇ ਆ ਜਿਹੜਾ ਕਿ ਪਾਇਲਟ ਦਾ ਚੈਂਬਰ ਹੁੰਦਾ ਜਿੱਥੇ ਕਿ ਪਾਇਲਟ ਬੈਠਾ ਹੁੰਦਾ। ਤਾਂ ਉੱਥੇ ਇੱਕ ਏਅਰ ਹੋਸਟੈਸ ਆਉਂਦੀ ਹੈ, ਉਸ ਏਅਰ ਹੋਸਟੈਸ ਨੂੰ ਇਹ ਫੜ ਲੈਂਦੇ ਆ ਤੇ ਇੱਕ ਆਪਣੇ ਕੋਲ ਜਿਹੜਾ ਗ੍ਰਨੇਡ ਹੈ ਬੰਬ ਹੈ ਉਹ ਦਿਖਾਉਂਦੇ ਆ। ਸੋ ਉਹ ਬੰਬ ਦਿਖਾ ਕੇ ਉਹ ਏਅਰ ਹੋਸਟੈਸ ਨੂੰ ਕਹਿੰਦੇ ਆ ਕਿ ਇਹ ਦਰਵਾਜ਼ਾ ਖੋਲਿਆ ਜਾਏ ਪਾਇਲਟ ਵਾਲਾ, ਨਹੀਂ ਮੈਂ ਪੂਰੇ ਜਹਾਜ਼ ਨੂੰ ਉਡਾ ਦੇਵਾਂਗਾ। ਸੋ ਡਰਦੇ ਮਾਰੇ ਜਿਹੜੀ ਉਹ ਏਅਰ ਹੋਸਟੈਸ ਹੈ ਉਹ ਦਰਵਾਜ਼ਾ ਖੋਲ ਦਿੰਦੀ ਹੈ। ਹੁਣ ਗੁਰਬਖਸ਼ ਸਿੰਘ ਜਿਹੜੇ ਹੈ ਉਹ ਪਾਇਲਟ ਕੋਲ ਪਹੁੰਚ ਜਾਂਦੇ ਆ ਤੇ ਉੱਥੇ ਜਾ ਕੇ ਪਾਇਲਟ ਨੂੰ ਕਹਿੰਦੇ ਆ ਕਿ ਜਾ ਤੇ ਜਿੱਥੇ ਮੈਂ ਕਹਿੰਦਾ ਜਹਾਜ਼ ਨੂੰ ਉਸ ਥਾਂ ਦੇ ਉੱਤੇ ਲੈ ਕੇ ਜਾਇਆ ਜਾਵੇ, ਨਹੀਂ ਮੈਂ ਸਣੇ 135 ਪੈਸੇਂਜਰਾਂ ਦੇ ਇਸ ਜਹਾਜ਼ ਨੂੰ ਉਡਾ ਦੇਵਾਂਗਾ। ਹੁਣ ਲਾਹੌਰ ਅਥਾਰਟੀ ਜਿਹੜੀ ਏਅਰਪੋਰਟ ਅਥਾਰਟੀ ਹੁੰਦੀ ਹੈ ਉਹ ਇਸ ਜਹਾਜ਼ ਨੂੰ ਉਤਰਨ ਤੋਂ ਮਨਾ ਕਰ ਦਿੰਦੀ ਹੈ ਕਿਉਂਕਿ ਉਹ ਬੇਵਜ੍ਹਾ ਕੋਈ ਵੀ ਪੰਗਾ ਆਪਣੇ ਸਿਰ ਨਹੀਂ ਸੀ ਲੈਣਾ ਚਾਹੁੰਦੇ। ਤਾਂ ਉਹ ਕੀ ਕਰਦੇ ਆ, ਇਸ ਜਿਹੜਾ ਜਹਾਜ਼ ਨੂੰ ਉਤਰਨ ਤੋਂ ਮਨਾ ਕਰ ਦਿੰਦੇ ਆ। ਤਾਂ ਉੱਥੇ ਧੱਕੇ ਨਾਲ ਜਹਾਜ਼ ਉਤਾਰਨ ਲਈ ਕਿਹਾ ਜਾਂਦਾ ਹੈ। ਜਦੋਂ ਇਹ ਜਹਾਜ਼ ਫਿਰ ਵੀ ਉੱਥੇ ਉਤਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਲਾਹੌਰ ਏਅਰਪੋਰਟ ਅਥਾਰਟੀ ਦੁਆਰਾ ਉੱਥੇ ਜਿਹੜੇ ਰਨਵੇ ਦੇ ਉੱਤੇ ਤੇਲ ਦੇ ਟੈਂਕਰ ਖੜੇ ਕਰ ਦਿੱਤੇ ਜਾਂਦੇ ਆ ਤੇ ਫਿਰ ਜਿਹੜਾ ਇੱਧਰ ਮੌਜੂਦਾ ਪਾਇਲਟ ਹੁੰਦਾ ਗੁਰਬਖਸ਼ ਸਿੰਘ ਵਾਲੀ ਫਲਾਈਟ ਦੇ ਵਿੱਚ ਇਹ ਕਹਿੰਦਾ ਹੈ ਕਿ ਜੇਕਰ ਆਪਾਂ ਇੱਥੇ ਜਹਾਜ਼ ਉਤਾਰਦੇ ਹਾਂ ਤਾਂ ਆਪਾਂ ਸਾਰੇ ਬਲਾਸਟ ਹੋ ਜਾਵਾਂਗੇ ਤੇ ਆਪਣੇ ਜਹਾਜ਼ ਦੇ ਵਿੱਚ ਜਿਹੜਾ ਫਿਊਲ ਹੈ ਉਹ ਵੀ ਪੂਰਾ ਪੂਰਾ ਹੈ, ਆਪਾਂ ਨੂੰ ਨੇੜਲੇ ਕਿਸੇ ਵੀ ਏਅਰਪੋਰਟ ਦੇ ਉੱਤੇ ਜਹਾਜ਼ ਨੂੰ ਉਤਾਰਨਾ ਪਏਗਾ। ਹੁਣ ਲਾਹੌਰ ਦੇ ਸਭ ਤੋਂ ਨੇੜੇ ਜਿਹੜਾ ਏਅਰਪੋਰਟ ਪੈਂਦਾ ਉਹ ਅੰਮ੍ਰਿਤਸਰ ਏਅਰਪੋਰਟ ਸੀ ਤਾਂ ਜਹਾਜ਼ ਨੂੰ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਲੈਂਡ ਕੀਤਾ ਜਾਂਦਾ। ਹੁਣ ਜਦੋਂ ਇਹ ਜਿਹੜੇ ਹਾਈਜੈਕਰ ਹੈ ਹਾਈਜੈਕ ਹੋ ਕੇ ਜਹਾਜ਼ ਅੰਮ੍ਰਿਤਸਰ ਉਤਰ ਜਾਂਦਾ ਹੈ ਤਾਂ ਇੱਥੇ ਇਹ ਪਤਾ ਲੱਗ ਜਾਂਦਾ ਹੈ ਕਿ ਇੱਕ ਹੋਰ ਜਹਾਜ਼ ਜਿਹੜਾ ਉਹ ਅੰਮ੍ਰਿਤਸਰ ਦੇ ਵਿੱਚ ਹਾਈਜੈਕ ਹੋ ਗਿਆ ਤਾਂ ਇਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਇੱਥੇ ਗੁਰਬਖਸ਼ ਸਿੰਘ ਦੁਆਰਾ ਕੁਝ ਸ਼ਰਤਾਂ ਰੱਖੀਆਂ ਜਾਂਦੀਆਂ, ਜਿਹਨਾਂ ਸ਼ਰਤਾਂ ਦੇ ਵਿੱਚ ਸਭ ਤੋਂ ਪਹਿਲੀ ਸ਼ਰਤ ਰੱਖੀ ਜਾਂਦੀ ਹੈ ਕਿ ਉਹ ਜਿਹੜੀ ਕੋਈ ਵੀ ਗੱਲ ਹੈ ਉਹ ਸੰਤ ਹਰਚਰਨ ਸਿੰਘ ਲੌਂਗੋਵਾਲ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪ੍ਰਤੀਨਿਧਾਂ ਦੇ ਨਾਲ ਹੀ ਕਰੇਗਾ, ਉਹਨਾਂ ਦੀ ਮੌਜੂਦਗੀ ਦੇ ਵਿੱਚ ਕਰੇਗਾ। ਦੂਜੀ ਸ਼ਰਤ ਰੱਖੀ ਜਾਂਦੀ ਹੈ ਕਿ ਪੰਜਾਬ ਵਿਧਾਨ ਸਭਾ ਨੂੰ ਮੌਕੇ ਤੇ ਭੰਗ ਕੀਤਾ ਜਾਵੇ। ਤੀਜੀ ਸ਼ਰਤ ਰੱਖੀ ਜਾਂਦੀ ਹੈ ਕਿ ਜਿਹੜਾ ਉਹਦਾ ਸੰਬੋਧਨ ਹੈ ਉਹ ਆਲ ਇੰਡੀਆ ਆਕਾਸ਼ਵਾਣੀ ਤੇ ਕਰਾਇਆ ਜਾਵੇ ਤੇ ਚੌਥੀ ਸ਼ਰਤ ਜਿਹੜੀ ਉਹ ਰੱਖੀ ਜਾਂਦੀ ਹੈ ਕਿ ਜਿਹੜਾ 1981 ਹਾਈਜੈਕ ਹੋਇਆ ਸੀ ਉਹਦੇ ਹਾਈਜੈਕਰਾਂ ਨੂੰ ਰਿਹਾ ਕਰਵਾਇਆ ਜਾਵੇ। ਹੁਣ ਜਦੋਂ ਇਹ 4 ਸ਼ਰਤਾਂ ਜਿਹੜੀਆਂ ਗੁਰਬਖਸ਼ ਸਿੰਘ ਦੁਆਰਾ ਰੱਖ ਦਿੱਤੀ ਜਾਂਦੀਆਂ ਤੇ ਕਹਿ ਦਿੱਤਾ ਜਾਂਦਾ ਹੈ ਕਿ ਜੇਕਰ ਮੇਰੀਆਂ ਇਹ ਸ਼ਰਤਾਂ ਮਨਜ਼ੂਰ ਤੁਸੀਂ ਕਰਦੇ ਹੋ ਤਾਂ ਹੀ ਮੈਂ ਜਿਹੜੀ ਹੈ ਇਹ ਯਾਤਰੀਆਂ ਨੂੰ ਛੱਡਾਂਗਾ। ਤਾਂ ਇਸ ਸਮੇਂ ਦੌਰਾਨ ਜਿਹੜੀ ਸੈਂਟਰ ਸਰਕਾਰ ਹੈ ਉਹ ਕਮਾਂਡੋ ਕਾਰਵਾਈ ਦੀ ਤਿਆਰੀ ਕਰਦੀ ਹੈ ਤੇ ਇੱਧਰ ਪੰਜਾਬ ਦੇ ਵਿੱਚ ਹਰਚਰਨ ਸਿੰਘ ਲੌਂਗੋਵਾਲ ਤੇ ਉਸ ਵੇਲੇ ਦੇ ਪ੍ਰਕਾਸ਼ ਸਿੰਘ ਮਜੀਠੀਆ, ਖਿਆਲ ਰੱਖਿਓ ਮੈਂ ਪ੍ਰਕਾਸ਼ ਸਿੰਘ ਮਜੀਠੀਆ ਦੀ ਗੱਲ ਕਰਦਾ, ਕਈ ਗੱਲਾਂ ਜਿਹੜੀਆਂ ਉਹ ਸ਼ਾਇਦ ਤੁਸੀਂ ਬਾਦਲ ਸਾਹਿਬ ਵੱਲ ਵੀ ਲੈ ਕੇ ਜਾ ਸਕਦੇ ਹੋ ਪਰ ਇੱਥੇ ਪ੍ਰਕਾਸ਼ ਸਿੰਘ ਮਜੀਠੀਆ ਦੀ ਗੱਲ ਹੈ। ਤਾਂ ਉਹਨਾਂ ਨੇ ਜਿਹੜਾ ਤਕਰੀਬਨ 2 ਘੰਟੇ ਗੁਰਬਖਸ਼ ਸਿੰਘ ਨਾਲ ਗੱਲਬਾਤ ਕੀਤੀ ਤੇ ਉਸ ਗੱਲਬਾਤ ਤੋਂ ਬਾਅਦ ਜਿਹੜਾ ਗੁਰਬਖਸ਼ ਸਿੰਘ ਹੈ ਉਹ ਆਤਮ ਸਮਰਪਣ ਕਰ ਦਿੰਦਾ ਹੈ। ਆਤਮ ਸਮਰਪਣ ਕਰਨ ਤੋਂ ਬਾਅਦ ਹੈਰਾਨੀ ਸਾਰਿਆਂ ਨੂੰ ਉਦੋਂ ਹੁੰਦੀ ਹੈ, ਸਾਰੇ ਜਿਹੜੇ ਯਾਤਰੀ ਛੱਡ ਦਿੱਤੇ ਜਾਂਦੇ ਹੈ ਤੇ ਜਦੋਂ ਇਹਨੂੰ ਫੜ ਲਿਆ ਜਾਂਦਾ ਹੈ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤਾਂ ਇਹ ਆਪਣੇ ਜਿਹੜਾ ਇਹਦੇ ਕੋਲ ਬੰਬ ਹੁੰਦਾ ਹੈ, ਗ੍ਰਨੇਡ ਹੁੰਦਾ ਹੈ ਜਿਹਦੇ ਨਾਲ ਹਾਈਜੈਕ ਕੀਤਾ ਜਾਂਦਾ ਹੈ। ਜਦੋਂ ਇਹ ਉਹਨੂੰ ਦਿਖਾਉਂਦਾ ਹੈ ਉਸ ਤੋਂ ਕੱਪੜਾ ਚੱਕਦਾ ਹੈ ਤਾਂ ਹੈਰਾਨੀ ਹੁੰਦੀ ਹੈ ਕਿ ਉਹ ਸਿਰਫ ਇੱਕ ਪਲਾਸਟਿਕ ਦੀ ਬਾਲ ਹੁੰਦੀ ਹੈ, ਬੱਚਿਆਂ ਦੇ ਖੇਡਣ ਵਾਲੀ ਇੱਕ ਗੇਂਦ ਹੁੰਦੀ ਹੈ। ਇਸ ਚੀਜ਼ ਤੋਂ ਜਿਹੜਾ ਹੈ ਉਹ ਗੁਰਬਖਸ਼ ਸਿੰਘ ਨੇ ਇਹ ਦਿਖਾਉਣਾ ਚਾਹਿਆ ਸੀ ਕਿ ਜੇਕਰ ਕਿਸੇ ਨੇ ਇਹ ਮਨਸਾ ਬਣਾ ਲਈ ਹੋਏ ਮਨ ਦੇ ਵਿੱਚ ਕਿ ਮੈਂ ਜਹਾਜ਼ ਨੂੰ ਹਾਈਜੈਕ ਕਰਨਾ ਹੈ ਤਾਂ ਉਹ ਜ਼ਰੂਰੀ ਨਹੀਂ ਵੀ ਸਿੱਖਾਂ ਦੀ ਕਿਰਪਾਨ ਨਾਲ ਹੀ ਹਾਈਜੈਕ ਹੋਊਗਾ, ਕਿਸੇ ਇੱਕ ਪਲਾਸਟਿਕ ਦੀ ਬੱਚਿਆਂ ਨਾਲ ਖੇਡਣ ਵਾਲੀ ਬਾਲ ਨਾਲ ਵੀ ਹਾਈਜੈਕ ਕੀਤਾ ਜਾ ਸਕਦਾ ਹੈ ਤੇ ਇੱਦਾਂ ਦੀ ਕਿਸੇ ਵੀ ਚੀਜ਼ ਨਾਲ ਜਹਾਜ਼ ਨੂੰ ਹਾਈਜੈਕ ਕੀਤਾ ਜਾ ਸਕਦਾ ਹੈ ਜੇਕਰ ਕੋਈ ਕਰਨਾ ਹੀ ਚਾਹੇ ਤਾਂ। ਸੋ ਇਹ ਸਭ ਤੋਂ ਬਾਅਦ ਜਦੋਂ ਗੁਰਬਖਸ਼ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤਾਂ ਉਹਨੂੰ ਮੁਕੱਦਮਾ ਚਲਾਇਆ ਜਾਂਦਾ ਹੈ ਤੇ ਇਹ ਸਾਰਾ ਕੁਝ ਹੋਣ ਤੋਂ ਬਾਅਦ ਤਕਰੀਬਨ 2.5 ਸਾਲ ਦੀ ਜਿਹੜੀ ਹੈ ਉਹ ਕੈਦ ਜਿਹੜੀ ਹੈ ਉਹ ਗੁਰਬਖਸ਼ ਸਿੰਘ ਨੂੰ ਹੋ ਜਾਂਦੀ ਹੈ। ਸੋ ਇਸ ਤਰੀਕੇ ਨਾਲ ਜਿਹੜਾ 1981 ਤੇ 82 ਦੇ ਵਿੱਚ 2 ਹਾਈਜੈਕ ਹੋਏ ਹੈ ਜਿਹੜੇ ਕਿ ਵਿਦਆਊਟ ਐਨੀ ਵੈਪਨ ਹੋਏ ਹੈ ਤੇ ਕਿਸੇ ਦਾ ਕੋਈ ਜਾਨੀ ਜਾਂ ਮਾਲੀ ਨੁਕਸਾਨ ਨਹੀਂ ਹੋਇਆ। ਸੋ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਬਹੁਤ ਸਾਰੀਆਂ ਬਣ ਸਕਦੀਆਂ ਨੇ, ਬਹੁਤ ਸਾਰੇ ਹੋਰ ਵੀ ਕਾਰਨਾਮੇ ਨੇ। ਦੋਸਤੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੀਆਂ ਗੱਲਾਂ ਦੇ ਉੱਤੇ ਜਿਹੜੀਆਂ ਇਤਿਹਾਸ ਦੇ ਵਿੱਚ ਸ਼ਾਇਦ ਅਣਗੌਲਿਆਂ ਹੀ ਰਹਿ ਗਈਆਂ, ਜੇਕਰ ਤੁਸੀਂ ਚਾਹੁੰਦੇ ਹੋ
कि उन्होंने वीडियो बनाई जाए तो कमेंट के रूप में जरूर दस्यो। बाकी जो वीडियो चंगी लगी हो साडे चैनल लाइक शेयर सबसक्राइब जरूर करो। सत श्री अकाल दोस्तों।